ਪੈ ਗਈ ਸੀ ਜਾਂ ਸਹੀ ਕੋਈ ਅੱਲਾ ਵਾਲੀ ਹੈ ਨਹੀਂ ਸੀ ਉੱਜੜ ਕੇ ਇਹਨਾਂ ਨੂੰ ਕੌਣ ਪੁੱਛਦਾ ਅੱਛਾ ਫਿਰ ਅੱਲਾ ਤੇਰਾ ਬਾ ਕਈ ਉਹ ਵੀ ਸਿੱਖ ਸਨ ਜਿਹੜੇ ਬਗਲ ਚ ਆਟਾ ਲੁਕੋ ਕੇ ਨਾ ਕਮਾਦਾਂ ਦੇ ਵਿੱਚ ਲੋਕੇ ਆ ਕੇ ਏਦਾਂ ਹੱਥ ਮਾਰਦੇ ਸੀ ਲਓ ਖਾਓ ਨੇਕ ਹਰ ਇੱਕ ਕੌਮ ਚ ਹੁੰਦਾ ਹਰ ਕੌਮ ਚ ਨੇਕ ਬੜੀ ਗੱਲ ਕਈ ਉਹ ਵੀ ਸੀ ਜਿਹੜੇ ਸੈੱਲਾਂ ਦੇ ਸੀ ਬੱਚਿਆਂ ਦੇ ਵੀ ਜਵਾਨ ਬੱਚੀਆਂ ਚੱਕ ਕੇ ਲੈ ਜਾਂਦੇ ਬੁਰਾ ਹਾਲ ਬੌਂਕੇ ਦਿਹਾੜੇ ਸਭ ਦਾ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਟੱਲੀ ਦੇ ਬਟਨ ਨੂੰ ਵੀ ਦਬਾ ਦਿਓ ਨਵੀਆਂ ਲੇਟੈਸਟ ਵੀਡੀਓ ਦੇਖਣ ਵਾਸਤੇ ਕਰੇ ਉਹ ਬਲੋਚ ਸੀ ਜਿਹੜਾ ਉਹ ਕਹਿੰਦਾ ਸੀ ਜਿੰਨਾ ਚਿਕ ਮੇਰੇ 'ਚ ਜਾਨ ਆਉਣਾ ਬਲੋਚ ਕੌਣ ਸੀ ਫੌਜੀ ਸੀ ਫੌਜੀ ਫੌਜ ਸੀ ਨਾਲ 6-7 ਬੰਦੇ ਉਹਨੇ ਕਿਹਾ ਜਿੰਨਾ ਚਿਕ ਮੇਰੇ 'ਚ ਜਾਨ ਸੀ ਉਹਨਾਂ ਚਿਕ ਤੁਹਾਡੇ ਲਾਗੇ ਸ਼ਾਇਦ ਕੋਈ ਨਹੀਂ ਆਉਂਦੀ ਜਦੋਂ ਮੈਂ ਮਰ ਗਿਆ ਬਸ ਖਤਮ ਹੋ ਫਿਰ ਕੰਮ ਤਾਂ ਉਹ ਡਰਾਈਵਰ ਉੱਤਰ ਕੇ ਕਿਸੇ ਹੋਟਲ 'ਚ ਵੜ ਗਿਆ ਵੱਢਣ ਦੀ ਜੀ ਉੱਥੇ ਸਲਾਹ ਸੀ ਆਹੋ ਅਤੇ ਉੱਥੇ ਸਿੱਖਾਂ ਸ਼ਰਾਰਤ ਕੀਤੀ ਵੀ ਡੱਬੇ ਨੂੰ ਬਿਸਤਰਾ ਚੁੱਕ ਲਿਆ ਉਹ ਬਲੋਚ ਆ ਗਿਆ ਉਹਨੇ ਕਿਹਾ ਮੈਂ ਗੋਲੀ ਨਾਲ ਉਡਾ ਦੂੰ ਉਹ ਖਤਾਨਾ 'ਚ ਸਿੱਟ ਕੇ ਆਇਆ ਤੂੰ ਉਹ ਚੁੱਕ ਜਾਂਦਾ ਸੀ ਉੱਧਰੋਂ ਬਾਗੇ ਵੜਨ ਡਿਆ ਹੋਇਆ ਸੀ ਕਾਫਲਾ ਅਤੇ ਉੱਧਰੋਂ ਅਜੇ ਉੱਥੋਂ ਆਉਣ ਡਿਆ ਹੋਇਆ ਸੀ ਕੰਪ ਦੇ ਵਿੱਚ ਐਡਾ ਦੁਨੀਆ ਇਕੱਠੀ ਹੋ ਗਈ ਸੀ ਉੱਧਰੋਂ ਅੰਮ੍ਰਿਤਸਰ ਸੀ ਐਡਾ ਲੰਮਾ ਕਾਫਲਾ ਅਤੇ ਫਿਰ ਅੱਲਾ ਤੁਹਾਡਾ ਭਲਾ ਕਰੇ ਤੁਰੇ ਜਿਹੜੀਆਂ ਵਡੇਰੀਆਂ ਜਨਾਨੀਆਂ ਸੀ ਰਾਹ ਡਿੱਗ ਪਈਆਂ ਹਮਲਾ ਡਿੱਗ ਪਈਆਂ ਉਹ ਫਿਰ ਜੀਪਾਂ 'ਚ ਪਾ ਕੇ ਸੁੱਟਿਆ ਦੇ ਬੁੜਿਆਂ ਨੂੰ ਤੁਸੀਂ ਕਹਿੰਦੇ ਸੀ ਤੁਰੇ ਆਓ ਜਿੰਨੇ ਹੈਗੇ ਆ ਜਿਹੜੇ ਤੁਰ ਹੁੰਦਾ ਉਹ ਫਿਰ ਜੀਪਾਂ 'ਚ ਪਾ ਕੇ ਸੁੱਟੀ ਜਾਂਦੇ ਸੀ ਬਾਗੇ ਹਮਲਾ ਜਨਾਨੀਆਂ ਦੂਜੀਆਂ ਜਿਹੜੇ ਛਾਲੇ ਪੈਰਾਂ 'ਚ ਬੀਬੀਆਂ ਦੇ ਪੈ ਗਏ 40-50 ਮੀਲ 42-45 ਮੀਲ ਉੱਥੋਂ ਬਾਹਰ ਸੀ ਬਾਗੇ ਤੋਂ ਤਾਂ ਫਿਰ ਸਰਕਾਰਾਂ ਅੱਲਾ ਤੁਹਾਡਾ ਭਲਾ ਕਰੇ ਜਿਸ ਵੇਲੇ ਮੈਂ ਉੱਥੇ ਦੇਖਿਆ ਨਾੜ ਦੇ ਉੱਤੇ ਉਹਨਾਂ ਨੂੰ ਰੋਟੀ ਆਉਂਦੀ ਸੀ ਨਾ ਰੋਟੀ ਤੇ ਉਹਨਾਂ ਦੀਆਂ ਐਨੇ ਨੀ ਵਾਲੇਕੁਮ ਸਲਾਮ ਜੀ ਕੀ ਨਾਮ ਹੈ ਆਪਣਾ ਸ਼ਾਹ ਹੁਸੈਨ ਜੀ ਤੁਹਾਡੇ ਵਾਲਦ ਸਾਹਿਬ ਦਾ ਕੀ ਨਾਮ ਹੈ ਗੁਲਾਮ ਮੁਸਤਫਾ ਦਾਦਾ ਜੀ ਦਾ ਨਾਮ ਪਤਾ ਹੈ ਸਰਦਾਰ ਅਲੀ ਕਿਹੜੀ ਕੌਮ ਹੈ ਆਪਣੀ ਸੈਯਦ ਮਾਸ਼ਾਅੱਲਾ ਇਸ ਟਾਈਮ ਕਿਹੜੇ ਪਿੰਡ ਬੈਠੇ ਹੋ ਜਾਜੋਕੀ ਇਹਦੇ ਨਾਲ ਕਿਹੜੇ ਕਿਹੜੇ ਪਿੰਡ ਨੇ ਹਰਚੋਕੀ ਬੁੱਢਾ ਸਾਧੂ ਰੱਤਾ ਬੂਪੜਾ ਹਰਨਾਲੀ ਇਹ ਲਾਗੇ ਲਾਗੇ ਆ ਤਹਿਸੀਲ ਨਸ਼ਹਿਰਾ ਗੁਜਰਾਂ ਵਾਲਾ ਜੀ ਤੁਹਾਡੀ ਕਿੰਨੀ ਉਮਰ ਸੀ ਜਦੋਂ 47 ਦੇ 8 ਸਾਲ ਹੋ ਗਈ ਹਾਂਜੀ 8 ਸਾਲ ਹੋਸ਼ ਆਇਆ ਸੀ ਤੁਹਾਨੂੰ ਹੈਂ ਹੋਸ਼ ਹੈ ਨਾਲ ਦਿਆਂ ਪਿੰਡਾਂ ਦੀ ਅੱਛਾ ਸਾਰਾ ਕੁਝ ਪਤਾ ਸਾਰਾ ਕੁਝ ਪਤਾ ਖੱਤਿਆਂ ਆਪਣਿਆਂ ਦਾ ਪਤਾ ਸਹੀ ਹੋ ਗਿਆ ਗਦਰ ਸਾਰਾ ਅੱਖਾਂ ਨਾਲ ਦੇਖਿਆ ਠੀਕ ਹੋ ਗਿਆ ਜੀ ਕਿਹੜਾ ਪਿੰਡ ਸੀ ਤੁਹਾਡਾ ਪਿੱਛੇ ਮੀਰਾਂਪੁਰ ਸਾਡਾ ਨਾਲ ਛੋਟਾ ਉਹ ਵੀ ਸਜਦਾ ਦਾ ਸੀ ਸਜਦਾ ਹੀ ਸਾਰੇ ਜਾਂ ਚਮਾਰ ਹੁੰਦੇ ਸੀ ਤੇ ਜਾਂ ਕੋਈ ਗੁਜਰਾਂ ਦੇ ਦੋ ਘਰ ਸੀ ਜਾਂ ਬਲੈਰ ਸੀ ਨਾਲ ਪੱਦੀ ਸੀ ਕਾਲੇ ਸੀ ਦਸਾਂਦਾ ਸੀਆਂ ਇੰਦੜਾਂ ਸੀ ਤੇ ਸ਼ਹਿਰ ਫਗਵਾੜਾ ਸੀ ਗਰਾਇਆ ਸ਼ਹਿਰ ਸੀ ਬਿਰਕਾਂ ਸੀਆਂ ਗਹੌਰ ਸੀ ਤਹਿਸੀਲ ਲੁਧਿਆਣਾ ਜਲੰਧਰ ਸਾਡਾ ਪਿੰਡ ਛੋਟਾ ਜਿਹੜਾ ਗਹੌਰ ਸੀ ਉਹ ਬਹੁਤ ਵੱਡਾ ਸੀ ਸਾਡੀ ਇੱਕੋ ਹੀ ਗਲੀ ਸੀ ਪਿੰਡ ਕਿੰਨੇ ਕੁ ਘਰ ਹੋਣੇ ਘਰ 4 ਟੱਬਰ ਸੀ ਇੱਕ ਪਿੰਡ ਕਾਫੀ ਸੀ ਮੇਰਾ ਖਿਆਲ 50 ਘਰ ਹੋਣਗੇ 50 ਘਰ ਸੀ
ਕੋਈ ਵੀ ਨਹੀਂ ਕੋਈ ਵੀ ਨਹੀਂ ਸੀ ਤੁਹਾਡੇ ਵਡੇਰੇ ਕੀ ਕਰਦੇ ਸਨ ਜ਼ਿਮੀਦਾਰਾ ਜ਼ਮੀਨ ਵਗੈਰਾ ਤੁਹਾਡੀ ਕਿਹੜੀ ਸਾਈਡ ਤੇ ਸੀ ਜ਼ਮੀਨ ਸਾਡੀ ਪਿੰਡ ਦੇ ਚਾਰ ਚੁਫੇਰੇ ਹੀ ਸੀ ਪਿੰਡ ਦੇ ਚਾਰ ਚੁਫੇਰੇ ਚਾਰ ਦਸ ਪੈਲੀਆਂ ਕੋਈ ਇਧਰ ਕੋਈ ਬੰਜਰ ਮਾਮਲਿਆਂ ਤੇ ਬਿਨਾਂ ਲਿਖਾ ਦੇਣੀਆਂ ਜੀ ਬੰਜਰ ਪਾਣੀ ਵੀ ਲੱਗਦਾ ਹੋਵੇ ਤਾਂ ਏਦਾਂ ਦਾ ਕੰਮ ਸੀ ਦੁਕਾਨਾਂ ਵਗੈਰਾ ਵੀ ਐਸੀ ਪਿੰਡ ਦੇ ਵਿੱਚ ਦੁਕਾਨ ਵੀ ਕੋਈ ਨਹੀਂ ਸੀ ਲਾਮੋ ਹੀ ਸੌਦਾ ਲਿਆਉਂਦੇ ਮਸਜਿਦ ਕਿੰਨੀਆਂ ਸਨ ਇੱਕ ਕੱਚੇ ਸੀ ਦੋ ਚੌਕ ਘਰਾਂ ਦੇ ਪੱਕੇ ਸੀ ਲੰਬੜਦਾਰ ਤੁਹਾਡੇ ਪਿੰਡ ਕਿੰਨੇ ਸਨ ਲੰਬੜਦਾਰ ਇੱਕੋ ਹੀ ਕੀ ਨਾਮ ਹੈ ਉਹਨਾਂ ਦਾ ਉਹਦਾ ਨਾਂ ਉਹ ਵਿਚਾਰੇ ਮਰ ਗਿਆ ਇੱਕ ਦਾ ਮੁਹੰਮਦ ਹੁਸੈਨ ਸੀ ਸਹੀ ਇੱਕ ਦਾ ਨਾਂ ਗੁਲ ਮੁਹੰਮਦ ਸੀ ਉਹ ਮਰੇ ਤੇ ਬਾਅਦ ਆਹੋ ਉੱਥੇ ਸਿੱਖਾਂ ਦੇ ਘਰ ਹੈ ਸਰ ਨਹੀਂ ਉੱਥੇ ਵੀ ਸਜਦਾ ਨਹੀਂ ਸੀ ਸਜਦਾ ਨਹੀਂ ਸੀ ਸਾਰਾ ਨਾਲ ਦੇ ਸਾਰੇ ਸਿੱਖਾਂ ਦੇ ਸੀ ਕੋਈ ਕੋਈ ਮੁਸਲਮਾਨਾਂ ਦਾ ਘਰ ਸੀ ਬਾਕੀ ਸਿੱਖ ਸੀ ਸਕੂਲ ਹੈ ਸੀ ਤੁਹਾਡੇ ਪਿੰਡ ਸਕੂਲ ਹੈ ਨਹੀਂ ਸੀ ਕਿੱਥੇ ਪੜ੍ਹਨ ਜਾਂਦੇ ਸੀ ਤੁਸੀਂ ਨਾਲ ਦੇ ਦਸਾਂਦਾਂ ਸੀ ਉੱਥੇ ਬੱਚੇ ਜਾਂਦੇ ਸੀ ਚੌਥੇ ਪੜ੍ਹਨ ਜਾਂਦੇ ਸੀ ਉੱਥੇ ਪ੍ਰਾਇਮਰੀ ਦਾ ਸਕੂਲ ਸੀ ਪੰਜਵੀਂ ਦਾ ਨਹੀਂ ਦਸਵੀਂ ਤੱਕ ਸੀ ਦਸਵੀਂ ਤੱਕ ਕਾਫੀ ਵੱਡਾ ਸਕੂਲ ਸੀ ਵੱਡਾ ਸਕੂਲ ਤੁਹਾਡੇ ਨਾਲ ਦੇ ਪਿੰਡ ਦੇ ਸੀ ਨਾਲ ਦੇ ਪਿੰਡ ਸੀ ਤੁਸੀਂ ਵੀ ਗਏ ਹੋ ਕਦੇ ਸਕੂਲ ਕਿ ਨਹੀਂ ਨਹੀਂ ਮੈਂ ਛੋਟੇ ਛੋਟੇ ਸੀ ਨੰਗੇ ਹੀ ਫਿਰਦੇ ਹੁੰਦੇ ਸੀ ਉਦੋਂ ਸਹੀ ਹੋ ਗਿਆ ਕੋਈ ਹੋਰ ਤੁਹਾਨੂੰ ਆਪਣੇ ਪਿੰਡ ਦੀ ਚੀਜ਼ ਯਾਦ ਆ ਕੋਈ ਮੇਲਾ ਸ਼ੇਲਾ ਉੱਥੇ ਲੱਗਦਾ ਸੀ ਕੋਈ ਦਰਬਾਰ ਹੈ ਸੀ ਦਰਬਾਰ ਹੈਗਾ ਸੀ ਕਿਹੜੀ ਸਾਈਡ ਤੇ ਸੀ ਐਸ ਗੁੱਟ ਤੇ ਸੀ ਨਹੀਂ ਚੜ੍ਹਦੇ ਸਾਈਡ ਤੇ ਐਸ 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 ਗੁੱਟ ਨੂੰ ਐਸ ਪਾਸੇ ਨੂੰ ਦੱਖਣ ਦਾ ਚੜ੍ਹਦੇ ਪਾਸੇ ਦੇ ਵਿਚਕਾਰ ਸਹੀ ਸਹੀ ਮੇਲਾ ਸ਼ੇਲਾ ਲੱਗਦਾ ਸੀ ਉੱਥੇ ਨਹੀਂ ਮੇਲਾ ਨਹੀਂ ਸੀ ਲੱਗਦਾ ਖਤਮ ਖਤਮ ਦਵਾ ਦਿੰਦੇ ਸੀ ਅੱਛਾ ਖਤਮ ਦਵਾਉਂਦੇ ਸੀ ਆਹੋ ਸਹੀ ਹੋ ਗਿਆ ਮੇਲਾ ਨਾਲ ਦੇ ਪਿੰਡ ਗਹੌਲ ਲੱਗਦਾ ਸੀ ਵੱਡਾ ਉਹ ਕਾਫੀ ਵੱਡਾ ਮੇਲਾ ਲੱਗਦਾ ਉਹ ਕਾਫੀ ਵੱਡਾ ਲੱਗਦਾ ਸੀ ਅੱਛਾ ਜੀ ਜਦੋਂ ਉਜਾੜੇ ਵੇਲੇ ਜੀ ਤੁਹਾਡੇ ਪਿੰਡ 'ਚ ਕਿੱਦਾਂ ਪਤਾ ਲੱਗਾ ਕਿ ਹੁਣ ਪਾਕਿਸਤਾਨ ਬਣ ਗਿਆ ਹਿੰਦੁਸਤਾਨ ਤੋਂ ਅਸੀਂ ਲਹਿਦਾ ਹੋ ਜਾਣਾ ਪਤਾ ਪਹਿਲਾਂ ਨਹੀਂ ਲੱਗਾ ਪਹਿਲਾਂ ਤਾਂ ਕਤਲੋ ਗਾਰ ਤਾਂ ਮਿਸ ਲੁਹਾਰ ਲੱਗ ਪਏ ਛੁਰੀਆਂ ਬਰਛੇ ਬਣਾਉਣ ਉਰੇ ਪਰੇ ਬਣਾਉਣ ਟੋਕਿਆਂ ਵਾਲੇ ਕਾਬਲੇ ਚਾੜ ਲੈ ਛੋਟਿਆਂ ਨੂੰ ਫਿਰ ਸਿੱਖ ਇਸ ਤਰ੍ਹਾਂ ਦੇਖਦੇ ਸੀ ਮੁਸਲਮਾਨ ਨਾਲ ਨੂੰ ਜਿੱਦਾਂ ਸੂਰ ਦੇਖਦਾ ਇੱਕ ਦੂਜੇ ਨੂੰ ਜੇ ਇੱਥੇ ਖੜਾ ਨਾ ਉੱਤੇ ਦੀ ਬਲ ਕੇ ਜਾਣਾ ਜੇ ਚਾਰ ਮੁਸਲਮਾਨ ਇੱਥੇ ਬੈਠੇ ਆ ਹੱਥਾਂ 'ਚ ਹਥਿਆਰ ਹੁੰਦੇ ਸੀ ਸਾਰਿਆਂ ਦੇ ਅਤੇ ਪਿੰਡ ਵਾਲਿਆਂ ਨੇ ਵੀ ਹਥਿਆਰ ਰੱਖੇ ਸਾਡੇ ਪਿੰਡ ਦਿਆਂ ਨੇ ਬਣਾ ਲਿਆ ਸੀ ਮੁਸਲਮਾਨਾਂ ਨੇ ਵੀ ਅੱਛਾ ਨਹੀਂ ਤੁਹਾਡੇ ਪਿੰਡ ਵਾਲਿਆਂ ਕੋਲ ਨਹੀਂ ਸੀ ਡੰਡੇ ਬਰਛੀਆਂ ਬਣਾ ਲਿਆ ਸੀ ਉਹਨਾਂ ਦਾ ਵੱਧ ਤੁਹਾਡੇ ਵਾਲਿਆਂ ਨੇ ਬਣਾ ਲਏ ਸੀ ਬਣਾ ਲਿਆ ਸੀ ਅਤੇ ਜਦੋਂ 47 ਦੀ ਵੰਡ ਹੋਈ ਅਤੇ ਉਦੋਂ ਤੁਸੀਂ ਕਿੱਦਾਂ ਨਿਕਲੇ ਆਪਣੇ ਪਿੰਡੋਂ ਉਹ ਗੱਲ ਇਸ ਤਰ੍ਹਾਂ ਹੋਈ ਸੀ ਫੌਜ ਸੀ ਥੋੜ੍ਹੀ ਉਹਨਾਂ ਨੇ ਕਿਹਾ ਅਸੀਂ ਚੱਲੇ ਹਾਂ ਪਾਕਿਸਤਾਨ ਨੂੰ ਨਾਲ ਸਾਡੇ ਆ ਜਾਓ ਅਸੀਂ ਉੱਠ ਕੇ ਫਿਰ ਗਹੌਰ ਚਲੇ ਗਏ ਸੀ ਮਹੀਨਾ ਕੁ ਬਦਲੇ ਸੌਂਦੇ ਨਹੀਂ ਸੀ 50 ਬੰਦਿਆਂ ਦੀ ਇਸ ਗਲੀ ਡਿਊਟੀ 100 ਦੀ ਇੱਧਰ 100 ਦੀ ਇੱਧਰ 100 ਦੀ ਇੱਧਰ ਸਾਰੀ ਰਾਤ ਸੁੱਤੇ ਜਾਗਦੇ ਹੀ ਰਹਿੰਦੇ ਹੁੰਦੇ ਸੀ ਜਾਗਦੇ ਹੀ ਰਹਿੰਦੇ ਸੀ ਮਹੀਨਾ ਅੱਧਾ ਮਹੀਨਾ ਕੋਈ ਤੁਹਾਡੇ ਪਿੰਡ ਹਮਲਾ ਹੋਇਆ ਹਮਲਾ ਨਹੀਂ ਹੋਇਆ ਆਲੇ ਦੁਆਲੇ ਹੁੰਦੇ ਰਹੇ ਆ ਕਿਹੜੇ ਕਿਹੜੇ ਪਿੰਡਾਂ ਜਿੱਥੇ ਥੋੜੇ ਮੁਸਲਮਾਨ ਸੀ ਨਾ ਸਿੱਖਾਂ ਦੇ ਉਹਨਾਂ ਨੇ ਘੇਰਾ ਪਾਉਣਾ ਕੋਈ 10 ਪਿੰਡਾਂ ਰਲ ਕੇ ਸਾਰਾ ਟੱਬਰਾਂ ਦੇ ਟੱਬਰ ਮਾਰ ਕੇ ਲੁੱਟ ਕੇ ਲੈ ਜਾਣੇ ਕਾਲੀ ਵੀ ਹੋਏ ਸੀ ਤੇ ਹੋਰ ਪਰਾਂ ਪਰਾਂ ਦੂਰ ਹੋਏ ਸੀ ਅਜੇ ਸਾਡੇ ਨੇੜੇ ਨਹੀਂ ਹੋਇਆ ਸਾਡੇ ਇੰਦੜਾਂ ਸੀ ਨਾਲ ਉੱਥੇ ਵੀ ਬੰਦੇ ਮਾਰ ਦਿੱਤੇ ਸੀ ਉਹਨਾਂ ਨੇ ਗਿਆ ਫਿਲਡ ਗਏ ਹੋਏ ਮਾਰ ਸਿੱਟੇ ਸਿੱਖਾਂ ਨੇ ਮੁਸਲਮਾਨਾਂ ਨੇ ਵੀ ਮਾਰੇ ਉਹਨਾਂ ਦੇ ਕਿ ਨਹੀਂ ਮੁਸਲਮਾਨਾਂ ਨੂੰ ਕੋਈ ਨਹੀਂ ਮਾਰਿਆ ਇਹ ਤਾਂ ਆਪਣਾ ਛੁਪ ਕੇ ਇੱਕ ਗੁੱਠੇ ਬੈਠੇ ਸਿੱਖਾਂ ਦਾ ਜ਼ੋਰ ਜ਼ਿਆਦਾ ਸੀ ਉੱਥੇ ਤੁਹਾਡਾ ਜ਼ੋਰ ਨਹੀਂ ਸੀ ਮੁਸਲਮਾਨਾਂ ਦਾ 10 ਪਿੰਡ ਸਿੱਖਾਂ ਦੇ ਤਾਂ ਇੱਕ ਵਿੱਚ ਮੁਸਲਮਾਨਾਂ ਦੇ 30 ਪਿੰਡਾਂ ਦੇ ਵਿਚਕਾਰ ਉਹ ਉੱਠਣ ਦਿੰਦੇ ਆ ਸਹੀ ਸਹੀ
ਫੌਜ ਗੇੜਾ ਮਾਰਦੀ ਸੀ ਰਾਖੀ ਕਰ ਜਾਂਦੀ ਜੀਪਾਂ ਆਉਣੀਆਂ ਸੀ ਕਹਿੰਦੀ ਅਸੀਂ ਬਚ ਕੇ ਰਹੋ ਸਾਡਾ ਧਿਆਨ ਫੌਜ ਨੂੰ ਬਚਾਈ ਰੱਖੇ ਆ ਫੌਜ ਮੁਸਲਮਾਨਾਂ ਦੀ ਸਿੱਖਾਂ ਦੀ ਨਹੀਂ ਸੀ ਆਉਂਦੀ ਮੁਸਲਮਾਨਾਂ ਦੀ ਇੱਕ ਇੱਕ ਬਲੋਚ ਚਾਰ ਚਾਰ ਲੱਖ ਬੰਦਾ ਬਚਾ ਕੇ ਲਿਆਇਆ ਉੱਧਰੋਂ ਜਿਸ ਵੇਲੇ ਕਤਲੋ ਗਾਰਤ ਹੋਣ ਲੱਗੀ ਆ ਨਾ ਦੁਈ ਮਸ਼ਰਕੀ ਪਾਕਿਸਤਾਨ ਵਾਲਾ ਕੱਢੇ ਸੀ ਸਿਰ ਬਲੋਚ ਹੀ ਸੀ ਇੱਥੇ ਫਿਰ ਆਰਡਰ ਹੋ ਗਿਆ ਜੀ ਚਲੋ ਚੱਲੀਏ ਪਾਕਿਸਤਾਨ ਨੂੰ ਫਿਰ ਦੋਵੇਂ ਪਿੰਡ ਰਲ ਕੇ ਨਿਕਲ ਤੁਰੇ ਸੜਕ 'ਤੇ ਫਿਰ ਦਕੋਹਾ ਸੀ ਰਾਜ ਫਗਵਾੜੇ ਦੇ ਅੱਗੇ ਉੱਥੇ ਆ ਕੇ ਕੰਪ ਲਾ ਲਿਆ ਫੌਜ ਲੈ ਆਈ ਨਾਲ ਗੱਡੀਆਂ ਦੇ ਪੂਰਾ ਪਿੰਡ ਉੱਥੇ ਫਿਰ ਲੈ ਆਈ ਜਿਹੜੇ ਇੱਕ ਦੋ ਰਹਿ ਗਏ ਉਹ ਪਿੱਛੇ ਹੀ ਮਰ ਗਏ ਉਹਨਾਂ ਮਾਰ ਮੂਰ ਸੁੱਟੇ ਉਹ ਜਿਹੜੇ ਸਾਡੇ ਕੋਲ ਵਡੇਰੇ ਰਹਿ ਗਏ ਨਾ ਦੋ ਕੋ ਉਹ ਮਰ ਗਏ ਉੱਥੇ ਪਿੰਡ ਹੀ ਸਿੱਖਾਂ ਨੂੰ ਮਾਰ ਸੁੱਟੇ ਆਹੋ ਮਗਰੋਂ ਤੇ ਫੌਜ ਨੇ ਲਿਆ ਕੇ ਸਾਨੂੰ ਦਕੋਹੇ ਬਹਾਲ ਲਿਆ ਕੋਈ 15-16 ਦਿਨ ਉੱਥੇ ਰੱਖਿਆ ਉੱਥੇ ਰੱਖ ਕੇ ਤਾਂ ਸਿੱਖਾਂ ਨੇ ਆਪਣੀ ਗੱਡੀ ਲਾ ਤੀ ਵੀ ਚਲੋ ਤੁਹਾਨੂੰ ਪਾਕਿਸਤਾਨ ਛੱਡ ਆਈਏ ਉਹ ਫਿਰ ਜਿਸ ਵੇਲੇ ਗੱਡੀ ਤੁਰ ਪਈ ਉਸ ਵੇਲੇ ਜਿਹੜਾ ਸਮਾਨ ਸੀ ਸਾਡੇ ਕੋਲ ਅੱਗੇ ਫੌਜ ਉਹਨਾਂ ਦੀ ਹਿੰਦੂਆਂ ਦੀ ਖੜੀ ਮਲੱਟੇ ਡੋਗਰੇ ਉਹ ਖੋਹੀ ਜਾਂਦੇ ਸੀ ਬੁਚਕੀਆਂ ਸਮਾਨ ਹੈ ਸੀ ਬੁਚਕੀਆਂ ਗੱਡਿਆਂ ਨਾਲ ਲੈ ਗਏ ਸੀ ਗੱਡਿਆਂ ਤੇ ਲੋਕ ਉਹਨਾਂ ਨੇ ਸਾਰਾ ਹੀ ਖੋਹ ਲਿਆ ਜਿਹਦੀ ਇੰਨੀ ਕੁ ਨਹੀਂ ਉਹਨੂੰ ਜਾਨ ਦੇਣੀ ਬਾਕੀ ਸਾਰੀਆਂ ਹੀ ਖੋਹ ਲੈਣੀਆਂ ਜਿਹੜਾ ਤੁਸੀਂ ਟੂਮਾ ਵਗੈਰਾ ਸੋਨਾ ਵਗੈਰਾ ਜਾਂ ਪੈਸੇ ਲੈ ਕੇ ਆਏ ਆਹੋ ਉਹ ਖੋਲੇ ਉਹ ਜਿਹੜੀਆਂ ਨਹੀਂ ਉਹ ਨਹੀਂ ਖੋਈਆਂ ਜਿਹੜੀ ਕੋਈ ਬਚ ਗਈ ਉਹ ਜਿਸ ਵੇਲੇ ਜਾੜਿਆਂ 'ਚ ਆਏ ਭੁੱਖੇ ਮਾਰਦੇ ਸੀ ਆ ਬੀਬੀ ਦੋ ਚਾਰ ਚਾਰ ਸਿਰ ਆਟਾ ਦੇਈ ਤਾਂ ਟੁੰਬ ਲੈ ਲਾ ਆ 10 ਸਿਰ ਦਾਣੇ ਲੈ ਲਾ ਅਤੇ ਆ ਟੁੰਬ ਲੈ ਲਾ ਮੇਰੇ ਕੋਲੋਂ 10 ਸਿਰ ਬੱਚਿਆਂ ਨੂੰ ਰੋਟੀਆਂ ਖਿਲਾਉਣੀਆਂ ਭੁੱਖ ਪੈ ਗਈ ਸੀ ਜਾਂ ਸ਼ਾਹੀ ਕੋਈ ਅੱਲਾਹ ਵਾਲੀ ਹੈ ਨਹੀਂ ਸੀ ਉੱਜੜ ਕੇ ਆਇਆ ਉਹਨੂੰ ਕੌਣ ਪੁੱਛਦਾ ਅੱਛਾ ਫਿਰ ਅੱਲਾ ਤੇਰਾ ਬਾ ਕਈ ਉਹ ਵੀ ਸਿੱਖ ਸਨ ਜਿਹੜੇ ਬਗਲ 'ਚ ਆਟਾ ਲੁਕੋ ਕੇ ਨਾ ਕਮਾਦਾਂ ਦੇ ਵਿੱਚ ਹੀ ਲੋਕੇ ਆ ਕੇ ਇੱਦਾਂ ਹੱਥ ਮਾਰਦੇ ਸੀ ਲਓ ਖਾਓ ਨੇਕ ਹਰ ਇੱਕ ਕੌਮ 'ਚ ਹੁੰਦਾ ਹਰ ਕੌਮ 'ਚ ਨੇਕ ਕਈ ਉਹ ਵੀ ਸੀ ਜਿਹੜੇ ਸੈੱਲਾਂ ਦੇ ਸੀ ਬੱਚਿਆਂ ਦੇ ਵੀ ਜਵਾਨ ਬੱਚੀਆਂ ਚੱਕ ਕੇ ਲੈ ਜਾਂਦੇ ਬੁਰਾ ਹਾਲ ਬੌਂਕੇ ਦਿਹਾੜੇ ਫਿਰ ਜਿਹੜੇ ਗੱਡੀ ਆ ਗਈ ਨਾ ਉਹ ਅਸੀਂ ਬਹਿ ਗਏ ਬਲੋਚ ਸੀ ਨਾਲ ਸਾਡੇ ਕੋਲ 6-7 ਕੁ ਦਾ ਬਾਕੀ ਕੋਈ 100 ਕੁ ਮਲੱਟਾ ਸੀ ਬਲੋਚ ਗੱਡੀ ਜਿਹੜੇ ਲਭਾ ਲਿਆ ਨਾ ਸਾਨੂੰ ਉਹ ਬਲੋਚ ਨੇ ਡੱਬਾ ਖੜਕਾਏ ਵਿੱਚ ਉੱਤੇ ਥੱਲਿਓ ਭਰ ਗਈ ਅਤੇ ਕਲਫੀਓ ਲਾ ਦਿੱਤਾ ਰੇਲ ਗੱਡੀ ਅਤੇ ਭਰ ਗਈ ਨਾ ਜਿਸ ਵੇਲੇ ਉਹ ਮਾਏ ਖੜੀ ਤੁਰੇ ਨਾ ਫਿਰ ਹੌਲੀ ਹੌਲੀ ਤੁਰੀ ਹੈ ਸੀ ਸਿੱਖਾਂ ਦੀ ਉਹ ਲਾਈ ਆਪਣੀ ਫਿਰ ਅੰਮ੍ਰਿਤਸਰ 'ਤੇ ਵੱਢਾਂਗੇ ਚੱਲ ਕੇ ਉਹ ਜਿਸ ਵੇਲੇ ਤੁਰੀ ਤਾਂ ਬਹਿ ਗਏ ਸਾਰੇ ਟੱਬਰ ਬਹਿ ਗਏ ਜਿਹੜੇ ਜਿਹੜੇ ਬਹਿ ਗਏ ਟੱਬਰੋਂ ਟੱਬਰੋਂ ਉਹ ਗੱਡੀ ਹੌਲੀ ਹੌਲੀ ਤੁਰਦੀ ਤਾਂ ਫਿਰ ਜਲੰਧਰ ਇੱਕ ਜਿਹੜੇ ਤੁਰ ਪਈ ਤਾਂ ਜਲੰਧਰ ਆ ਕੇ ਗ੍ਰਨੇਟ ਮਾਰਿਆ ਪਰ ਪਰੇ ਡਿੱਗ ਪਿਆ ਡੱਬੇ 'ਚ ਨਹੀਂ ਲੱਗਾ ਚੱਲ ਗਿਆ ਪਰੇ ਨੁਕਸਾਨ ਨਹੀਂ ਹੋਇਆ ਸਿੱਖਾਂ ਨਾਲ ਆਹੋ ਤੇ ਉਹ ਜਿੱਧਰ ਦੇਖੋ ਕੁੜੀ ਆ ਬਰਸੇ ਤਲਵਾਰਾਂ ਲੈ ਕੇ ਖੜੇ ਸੀ ਗੱਡੀ ਹੌਲੀ ਹੌਲੀ ਸੀਟੀਆਂ ਮਾਰਦੀ ਮਾਰਦੀ ਅੰਮ੍ਰਿਤਸਰ ਤੇ ਪਿਛਾਂ 'ਚ ਬਾਘਾ ਸੀ ਖਰੇ ਕੋਈ ਪਿੰਡ ਉੱਥੇ ਆ ਗਈ ਉੱਥੇ ਆ ਗਈ ਤਾਂ ਉੱਥੇ ਸਿੱਖ ਇਕੱਠੇ ਦੁਨੀਆਂ ਨੂੰ ਗੱਡੀ ਵੱਢਣ ਨੂੰ ਅਤੇ ਉਹ ਅੱਲਾ ਤੁਹਾਡਾ ਭਲਾ ਕਰੇ ਉਹ ਬਲੋਚ ਸੀ ਜਿਹੜਾ ਉਹ ਕਹਿੰਦਾ ਸੀ ਜਿੰਨਾ 'ਚ ਮੇਰੇ 'ਚ ਜਾਨ ਆਉਣਾ ਬਲੋਚ ਕੌਣ ਸੀ ਫੌਜੀ ਸੀ ਫੌਜੀ ਫੌਜ ਸੀ ਨਾਲ 6-7 ਬੰਦੇ ਉਹਨੇ ਕਿਹਾ ਜਿੰਨਾ 'ਚ ਮੇਰੇ 'ਚ ਜਾਨ ਸੀ ਉਹਨਾਂ 'ਚ ਤੁਹਾਡੇ ਲਾਗੇ ਸ਼ਾਇਦ ਕੋਈ ਨਹੀਂ ਆਉਂਦੀ ਜਦੋਂ ਮੈਂ ਮਰ ਗਿਆ ਬਸ ਖਤਮ ਹੋ ਗਿਆ ਕੰਮ ਤਾਂ ਉਹ ਡਰਾਈਵਰ ਉੱਤਰ ਕੇ ਕਿਸੇ ਹੋਟਲ 'ਚ ਵੜ ਗਿਆ ਵੱਢਣ ਦੀ ਜੀ ਉੱਥੇ ਸਲਾਹ ਸੀ ਆਹੋ ਅਤੇ ਉੱਥੇ ਸਿੱਖਾਂ ਨੇ ਸ਼ਰਾਰਤ ਕੀਤੀ ਵੀ ਡੱਬੇ ਨੇ ਬਿਸਤਰਾ ਚੁੱਕ ਲਿਆ ਉਹ ਬਲੋਚ ਆ ਗਿਆ ਉਹਨੇ ਕਿਹਾ ਮੈਂ ਗੋਲੀ ਨਾਲ ਉਡਾ ਦੂੰਗਾ ਉਹ ਖਤਾਨਾ 'ਚ ਸਿੱਟ ਕੇ ਆਇਆ ਤੂੰ ਉਹ ਚੁੱਕ ਜਾ ਕੇ ਉੱਥੋਂ ਸ਼ਰਾਰਤ ਕਰਨ ਲੱਗਾ ਉਹਦੇ ਕੋਲ ਸੀ ਮਸ਼ੀਨ ਗਨ ਲੱਤਾਂ ਵਾਲੀ ਬਲੋਚ ਕੋ ਉਹ 100 ਮਲੱਟਾ ਖੜਾ ਸੀ ਤਾਂ ਵਿੱਚ ਦੱਬ ਕੇ ਉੱਚੀ ਦੇ ਕਹਿੰਦਾ ਸੀ 100 ਬਲੋਚ ਹੋਵੇ 100 ਮਲੱਟਾ ਹੋਵੇ ਤਾਂ ਇੱਕ ਬਲੋਚ ਹੋਵੇ ਤਾਂ ਲੁਕਮਾ ਹੁੰਦਾ ਐਡਾ ਬਹਾਦਰ ਬੰਦਾ ਉਹ ਜਿਸ ਵੇਲੇ ਉੱਥੇ ਗੱਡੀ ਹੁਣ ਫਿਰ ਅੱਗੇ ਜਾ ਕੇ ਨਾ ਹੋਟਲ 'ਚ ਬੜੇ ਫੌਜੀ ਦੇ ਖਬਰਦਾਰ ਬੜੇ ਹੁੰਦੇ ਆ ਹੁਣ ਹੋਟਲ 'ਚ ਵੜਦਾ ਦੇਖ ਲਿਆ ਸੀ ਹੁਣ ਜਾ ਕੇ 2 ਮਾਰੇ ਬੱਟ ਗੱਡੀ ਪਿਛਾਂ ਚੱਲ ਵਿੱਚ ਬਹਾ ਲਿਆ ਗੱਡੀ ਕੋਈ ਉਜਾੜ ਦੇ ਵਿੱਚ ਲਿਆ ਕੇ ਖਿਲਾਰ ਦਿੱਤੀ ਉੱਤੋਂ ਥੱਲਿਓ ਪੁਰ ਸੀ ਗੱਡੀ ਕੋਈ ਲਟਕਦੀ ਦੁਨੀਆ ਸੀ ਬਹੁਤ
ਉਹ ਗੱਡੀ ਜਿਸ ਵੇਲੇ ਹੁਣ ਵਾਪਸ ਕਰਾ ਲਈ ਨਾ, ਪਿਛਾ ਦੋ ਲਾਈਨਾਂ ਸੀ ਅੰਮ੍ਰਿਤਸਰੋਂ ਪਰਾਂ, ਹਾਂਜੀ, ਵਾਪਸ ਕਰਾ ਕੇ ਹੁਣ ਪਿਛਲੀ ਲਾਈਨ ਦੇ ਵੀ ਗੱਡੀ ਜਿਹੜੇ ਆਜ਼ਾਦ 'ਚ ਆ ਗਈ, ਪਿੱਛਿਓਂ ਵੀ ਕਾਬਲੇ ਲਾਈਨ ਦੇ ਢਿੱਲੇ ਕਰ ਦਿੱਤੇ, ਅਗਲੇ ਵੀ ਕਰ ਦਿੱਤੇ, ਉਹ ਬਹਿ ਗਿਆ ਵਿਚਕਾਰ ਅਤੇ ਦੋ ਤਿੰਨ ਉਹਨੂੰ ਬਹਾਤੇ ਇੰਜਣ ਦੇ ਥੱਲੇ ਅਤੇ ਦੋ ਤਿੰਨ ਬਹਾਤੇ ਪਿਛਲੇ ਡੱਬੇ ਥੱਲੇ, ਤਾਂ ਮੋਰਚਾ ਲਾ ਕੇ ਬਹਿ ਗਿਆ। ਇੱਕ ਕਿਤੇ ਜਹਾਜ਼ ਆਉਂਦਾ ਸੀ ਉੱਤੇ ਛੋਟਾ ਜਿਹਾ, ਉਹ ਕਦੀ ਮੁੜ ਜਾਂਦਾ ਸੀ ਕਦੀ ਲੰਘ ਜਾਂਦਾ ਸੀ। ਸਾਡੀ ਬਲੋਚ ਰੈਜੀਮੈਂਟ ਬੈਠੀ ਸ਼ੇਖੂਪੁਰੇ, ਉਹਨਾਂ ਆ ਕੇ ਉੱਥੇ ਕਾਰ ਸਿੱਟਿਆ, ਕਾਰ ਸਿੱਟਿਆ ਵੀ ਗੱਡੀ ਹਲਾਲ ਹੋ ਚੱਲੀ, ਜੇ ਬਚਦੀ ਹੈ ਤਾਂ ਬਚਾ ਲਓ। ਆਹੋ ਜਹਾਜ਼ ਨਾਲ, ਅਤੇ ਉਹ ਫਿਰ ਇੱਥੇ ਸਾਰੀ ਰੈਜੀਮੈਂਟ ਹੀ ਨੱਠ ਗਈ। ਉਹਨਾਂ ਜਾ ਕੇ ਫਿਰ ਅੰਮ੍ਰਿਤਸਰ ਨੂੰ ਐਲਾਨ ਕਰ ਦਿੱਤਾ ਵੀ ਜੇ ਕਿਸੇ ਨੇ ਚੂੰ ਕੀਤੀ ਤਾਂ ਸਾਰਾ ਅੰਮ੍ਰਿਤਸਰ ਬਰਬਾਦ ਕਰ ਦੇਵਾਂਗੇ। ਆਹੋ, ਅਤੇ ਸਾਨੂੰ ਫਿਰ ਹੁਣ ਉਤਾਰ ਕੇ ਇੱਕ ਹਜ਼ਾਰ ਜਿਹੀ 'ਚ ਗੱਡੀ 'ਚ ਆਰਾਮ ਨਾਲ ਕਿਹਾ ਉਤਰੋ, ਹੁਣ ਕੋਈ ਡਰ ਨਹੀਂ, ਟੈਂਕ ਵੀ ਨਾਲ, ਜੀਪਾਂ ਵੀ ਨਾਲ, ਹਰ ਸ਼ੈ ਨਾਲ ਆ ਗਈ। ਹੁਣ ਫਿਰ ਹਜ਼ਾਰ 'ਚ ਬਹਾ ਕੇ ਨਾ ਸਾਹਿਬ ਨੇ ਆਰਡਰ ਦਿੱਤਾ ਵੀ ਅੰਮ੍ਰਿਤਸਰ ਦੇ ਵਿੱਚੋਂ ਜਿੱਥੋਂ ਜਿੱਥੋਂ ਮੁਸਲਮਾਨ ਲੱਭਦਾ ਖਿੱਚ ਲਿਆਓ। ਆਪਣੀ ਫੌਜ ਨੂੰ ਉਹਨਾਂ ਨੇ ਕਿਹਾ, ਗੱਡੀਆਂ ਟਰੱਕ ਜੂਸੇ ਨਠਾ ਤੇ ਪਿੰਡਾਂ ਨੂੰ। ਉਹ ਫਿਰ ਸ਼ਾਮ ਨੂੰ ਸਾਡੀ ਗੱਡੀ ਸੀ, ਜਿਵੇਂ ਅੱਧੀ ਰਾਤ ਹੋਈ ਤਾਂ ਜਿੱਥੇ ਤੱਕ ਦੁਨੀਆ ਜਾਂ ਦੇਖਦੀ ਨਜ਼ਰ ਹੀ ਨਜ਼ਰ, ਦੁਨੀਆ ਹੀ ਦੁਨੀਆ ਆਉਂਦੀ ਸੀ, ਇੰਨਾ ਮੁਸਲਮਾਨ ਇਕੱਠਾ ਹੋ ਗਿਆ ਉਸ ਜਗ੍ਹਾ ਤੇ। ਫਿਰ ਜਿਸ ਵੇਲੇ ਤੜਕਾ ਹੋਇਆ, ਉਹਨਾਂ ਨੇ ਪੀਪੇ ਖੜਕਾਏ ਵਿੱਚ ਫਿਰ ਕੇ ਜੀ ਬਣ ਪਈ, ਸਵੇਰੇ ਅਸੀਂ ਤੁਰ ਪੈਣਾ ਪੈਦਲ ਅੰਮ੍ਰਿਤਸਰ ਤੋਂ 4 ਮੀਲ ਪਿੱਛੇ, 4-5 ਮੀਲ ਪਈ, ਕੋਈ ਸਿੱਖਾਂ ਦਾ ਡੰਗਰ ਹੱਥ ਆਵੇ, ਕੋਈ ਕੁਛ ਆਵੇ, ਫੜ ਕੇ ਤਾਂ ਉੱਤੇ ਸਮਾਨ ਸਮੂਨ ਰੱਖ ਕੇ ਤੁਰ ਪਓ। ਪਿੰਡਾਂ ਦੇ ਜੀ ਇਕੱਠੇ ਕਰ ਲਏ ਸਾਰੇ ਹੀ, ਅੰਮ੍ਰਿਤਸਰ 'ਚੋਂ ਖਿੱਚ ਲਿਆ ਫੌਜ ਨੇ। ਜਿਸ ਵੇਲੇ ਫਿਰ ਗੱਡੀ ਪੈਦਲ ਤੋਲ ਲਿਆ ਜੀ ਉਹਨਾਂ ਨੇ ਬਾਂਗਾਂ ਨਾਲ ਸਾਨੂੰ, ਅਤੇ ਜਿਹੜੇ ਬੁੱਢੇ ਠੇਰੇ ਸੀ, ਨਾਰ ਸੀ ਡੂੰਘੀ ਜਿਹੀ ਅੰਮ੍ਰਿਤਸਰ ਦੇ ਨਾਲ ਦੀ ਲੰਘਦੀ, ਉਹ ਨਾਰੇ ਚਾੜ ਲਿਆ, ਨਾਰੇ ਚਾੜ ਕੇ ਤਾਂ 6 ਜਵਾਨ ਸਾਡੇ ਨਾਲ ਕਿੱਲੇ 'ਤੇ, ਇੱਧਰ ਤਾਂ 6 ਇੱਧਰ, ਪੈਲੀ ਪੈਲੀ ਪਿਛਾ ਪਿਛਾ 1200 ਜਵਾਨ ਸਾਡੇ ਨਾਲ ਪੈਦਲ ਸੀ। ਉੱਧਰੋਂ ਬਾਗੇ ਵੜਨ ਡਿਆ ਹੋਇਆ ਸੀ ਕਾਫਲਾ, ਅਤੇ ਉੱਧਰੋਂ ਅਜੇ ਉੱਥੋਂ ਆਉਣ ਡਿਆ ਹੋਇਆ ਸੀ ਕੰਪ ਦੇ ਵਿੱਚ, ਐਡਾ ਦੁਨੀਆ ਇਕੱਠੀ ਹੋ ਗਈ ਸੀ। ਉੱਧਰੋਂ ਅੰਮ੍ਰਿਤਸਰ ਸੀ ਐਡਾ ਲੰਮਾ ਕਾਫਲਾ, ਅਤੇ ਫਿਰ ਅੱਲਾ ਤੁਹਾਡਾ ਭਲਾ ਕਰੇ, ਤੁਰੇ ਜਿਹੜੀਆਂ ਵਡੇਰੀਆਂ ਜਨਾਨੀਆਂ ਸੀ ਰਾਹ ਡਿੱਗ ਪਈਆਂ, ਹਮਲਾ ਡਿੱਗ ਪਈਆਂ, ਉਹ ਫਿਰ ਜੀਪਾਂ 'ਚ ਪਾ ਕੇ ਸੁੱਟਿਆ ਦੇ ਬੁੜਿਆਂ ਨੂੰ, ਤੁਸੀਂ ਕਹਿੰਦੇ ਸੀ ਤੁਰੇ ਆਓ ਜਿੰਨੇ ਹੈਗੇ ਆ ਜਿਹੜੇ ਤੁਰ ਹੁੰਦਾ, ਉਹ ਫਿਰ ਜੀਪਾਂ 'ਚ ਪਾ ਕੇ ਸਿੱਟੀ ਜਾਂਦੇ ਸੀ ਬਾਗੇ, ਹਮਲਾ ਜਨਾਨੀਆਂ ਦੂਜੀਆਂ ਜਿਹੜੇ ਛਾਲੇ ਪੈਰਾਂ 'ਚ ਬੀਬੀਆਂ ਦੇ ਪੈ ਗਏ, 40-50 ਮੀਲ 45 ਮੀਲ ਉੱਥੋਂ ਬਾੜ ਸੀ ਬਾਗੇ ਤੋਂ। ਤਾਂ ਫਿਰ ਸਰਕਾਰਾਂ ਅੱਲਾ ਤੁਹਾਡਾ ਭਲਾ ਕਰੇ, ਜਿਸ ਵੇਲੇ ਮੈਂ ਉੱਥੇ ਦੇਖਿਆ ਨਾੜ ਦੇ ਉੱਤੇ ਉਹਨਾਂ ਨੂੰ ਰੋਟੀ ਆਉਂਦੀ ਸੀ ਨਾ ਰੋਟੀ, ਅਤੇ ਉਹਨਾਂ ਦੀਆਂ ਇਹਨਾਂ ਦੀਆਂ ਗਰਾਹੀਆਂ ਕਰ ਲੈਂਦੇ ਸੀ, ਰੋਣ ਆਉਂਦਾ ਉਹ ਗੱਲ ਸੁਣ ਕੇ ਇਹਨਾਂ ਦੀਆਂ ਗਰਾਹੀਆਂ, ਅਤੇ ਆਪ 2 ਰੋਟੀਆਂ ਬੁਰਕੀਆਂ ਖਾ ਕੇ ਪਾਣੀ ਪੀ ਲੈਣਾ। ਉੱਥੇ 200 ਬੀਬੀ ਮੈਂ ਖਾਨਦਾਨਾਂ ਦੀ ਦੇਖੀ ਆ ਇਕੱਠੀ, ਭਾਈ ਮੇਰੇ ਬੱਚੇ ਨੂੰ ਵੀ ਇੱਕ ਗਰਾਹੀ ਦੇਈ, ਮੇਰੇ ਬੱਚੇ ਨੂੰ ਵੀ ਇੱਕ ਗਰਾਹੀ ਦੇਈ, ਮੈਂ ਪਾਣੀ ਪਿਲਾਉਣਾ, ਮੈਂ ਆਹ ਕੰਮ ਕਰਨਾ, ਅਤੇ ਉਹ ਬੁਰਕੀਆਂ ਬੰਨ ਦਿੰਦੇ ਸੀ। ਅਤੇ ਇਸ ਤਰ੍ਹਾਂ ਨਾ ਸਾਲ ਫੌਜ ਨੇ ਤਨਖਾਹ ਵੀ ਨਹੀਂ ਲਈ, ਬਿਨਾਂ ਤਨਖਾਹ 'ਤੇ ਗਦਰ ਪਿਆਇਆ ਸੀ, ਕਦ ਕਹਿੰਦੇ ਆ ਜੀ ਮਟਿਗਿਆ, ਕਦ ਹੋਈ ਗੱਲਬਾਤ, ਉਹ ਵੇਲਾ ਆ ਜਾਵੇ ਤਾਂ ਸੁਪਨਿਆਂ 'ਚ ਹੀ ਭੁੱਲਦਾ, ਖੇਰੇ ਜਿਹਨੇ ਬਾਗੇ ਆ ਗਏ, ਫਿਰ 2-2 ਰੋਟੀਆਂ ਤਾਂ 2-2 ਦਾਲ ਦੀ ਮਿਲਣ ਲੱਗ ਪਈ। ਬਾਰਸ਼ਾਂ ਸਭ ਤੋਂ ਬਾਅਦ ਹੋਈਆਂ ਸੀ ਜਿਸ ਵੇਲੇ ਆ ਗਏ, ਅਸੀਂ ਪਹਿਲਾਂ ਆ ਗਿਆ, ਬਾਰਸ਼ਾਂ ਤਾਂ ਹਰ ਕਾਫਲਾ ਹੀ ਲੈ ਗਿਆ ਸੀ ਸਾਰਾ ਦੌੜ ਕੇ, ਉਹ ਅਸੀਂ ਇੱਥੇ ਆ ਕੇ ਲਾਹੌਰ ਸੁਣਿਆ ਸੀ। ਤੇ ਉਹ ਜਿਸ ਵੇਲੇ ਨਾ ਨਾਰਾ ਤਰਦੇ ਆਉਂਦੇ, ਪੁਲਾਂ 'ਤੇ ਬੈਠੇ ਹੁੰਦੇ ਸੀ ਨਾ ਜਿਹੜੇ ਬੰਦੇ ਰਾਤ ਨੂੰ ਲੰਘਣ ਦੀ ਕੋਸ਼ਿਸ਼ ਕਰਦੇ, ਮਾਰਦੇ ਬਾਰਸ਼ੇ ਤਾਂ ਨਾਰ ਦੇ ਵਿੱਚ ਰੋੜ ਦਿੰਦੇ ਸੀ, ਅਤੇ ਉਹ ਅੱਲਾ ਤੁਹਾਡਾ ਭਲਾ ਕਰੇ, ਉਹ ਬਲੋਚ ਫਿਰ ਉੱਥੇ ਕਹਿਣ ਲੱਗਾ ਸੀ ਕਿ ਅੱਜ ਤੁਹਾਨੂੰ ਸਿੱਖ ਮਾਰਦੇ, ਕਿਸੇ ਦਿਨ ਨੂੰ ਸਿੱਖ ਮਰਦੇ ਦੇਖੋਗੇ, ਤੁਸੀਂ ਸਿੱਖ ਮਰਦੇ ਦੇਖੋਗੇ ਆਪਣੀ ਜ਼ਿੰਦਗੀ 'ਚ, ਜਿਹੜੇ ਤੁਹਾਨੂੰ ਕਤਲ ਕਰ ਰਹੇ ਆ ਉਹ ਵੀ ਹੋਣਗੇ। ਅਤੇ ਉਹਦੀ ਗੱਲ ਸੱਚੀ ਆ, ਹੁਣ ਸਿੱਖਾਂ ਦੀ ਵੀ ਕਈ ਵਾਰੀ ਖਬਰ ਆਈ ਆ ਵੀ ਮਰਦੇ ਆ, ਹਿੰਦੂ ਮਾਰਦੇ ਆ, ਉਹ ਕਰਦੇ ਆ, ਹਿੰਦੂ ਘੱਟ ਮਾਰਦੇ, ਸਿੱਖੇ ਹੀ ਜ਼ਿਆਦਾ ਮਾਰਦੇ ਸੀ, ਇਕੱਠੇ ਹੋ ਜਾਂਦੇ ਸੀ ਇੱਥੇ, ਕਿਤੇ ਇੱਕੋ ਹੀ ਦਮ ਤਾਂ ਅੱਖ ਬਦਲ ਗਈ ਆ ਇੱਕੋ ਹੀ ਦਿਹਾੜੀ 'ਚ, ਬਸ ਦੁਨੀਆ ਇੱਦਾਂ ਹੋ ਗਈ, ਇੱਕ ਦੂਜੇ ਨੂੰ ਆਏ ਦੇਖਦੇ ਵੀ ਮੈਨੂੰ ਖਾ ਜਾਵਾਂ, ਇਹਨਾਂ ਨੂੰ ਅੱਗ ਲਾ ਕੇ ਸਾੜ ਦੇਵਾਂ, ਇਹਨਾਂ ਨੂੰ ਇੱਦਾਂ ਕਰ ਦੇਣਾ। ਪਿੰਡਾਂ ਦੇ ਵਿੱਚ ਸਿੱਖ ਸਨ, ਉਹਨਾਂ ਦਾ ਆਪਸ 'ਚ ਉਦੋਂ ਪਿਆਰ ਵੀ ਕਹਿੰਦੇ ਬੜਾ ਸੀ,
ਪਿਆਰ ਆਪੇ ਹੀ ਉਹਨਾਂ ਨਾਰਾ ਜੇ ਤੂੰ ਮਾਰ ਕੇ ਤੁਰ ਪੈਂਦੇ ਇਕੱਠੇ ਹੋ ਗਏ ਤਾਂ ਤੁਰ ਪੈਂਦੇ ਸੀ, ਪਿਆਰ ਤਾਂ ਆਪੇ ਸੀ, ਯਾਦ ਆਪਣੀ ਦਾ ਪਿਆਰ ਹੀ ਹੁੰਦਾ। ਜਦ ਦੁਸ਼ਮਣ ਹੋਵੇ ਇੱਕ ਦੂਆ ਦੁਸ਼ਮਣ ਸਮਝੇ ਤਾਂ ਫਿਰ ਪਿਆਰ ਤਾਂ ਕਰਨਾ ਪੈਂਦਾ ਇੱਕ ਦੂਏ ਨਾਲ ਮਾੜੀ ਨੂੰ। ਅੱਛਾ ਫਿਰ ਤੁਸੀਂ ਇੱਥੇ ਬਾਰਡਰ ਤੇ ਆਏ? ਆਹੋ ਬਾਰਡਰ ਤੇ ਆ ਕੇ ਫਿਰ ਕਿੱਦਾਂ ਤੁਹਾਨੂੰ ਇੱਥੇ ਕਿੰਨੇ ਦਿਨ ਕੈਂਪ ਲੱਗਾ? ਇੱਕ ਫਿਰ ਸੂਆ ਜਿਹਾ ਨਿਕਲਿਆ, ਉਹ ਸੂਏ ਸਾਨੂੰ ਪਾ ਕੇ ਬਾਗੇ ਲੈ ਆਏ ਉਹ ਵੱਡੀ ਨਾਰ ਚੋਂ, ਉਹ ਫਿਰ ਸੂਏ ਪੈ ਕੇ ਅਸੀਂ ਆ ਗਿਆ ਰਾਹ 'ਚ। ਇੱਕ ਸਿੱਖਾਂ ਨੇ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਮਾਰੀਏ ਤਾਂ ਫਿਰ ਫੌਜ ਨਾਕਾਮਯਾਬ। ਉੱਥੇ ਬੈਠੇ ਸੀ ਪੁਲ 'ਤੇ ਫੌਜੀ ਕੋਈ 10-20-40, ਉਹ ਜਿਹੜੇ ਭੱਜ ਕੇ ਗਏ ਤਾਂ ਦੌੜ ਗਏ। ਇੱਧਰ ਆ ਕੇ ਵੀ ਤੁਹਾਨੂੰ ਕੁਛ ਨਹੀਂ? ਸੂਏ ਜ਼ਿਲ੍ਹੇ ਅੰਮ੍ਰਿਤਸਰੋਂ ਅਸੀਂ ਬਾਘੇ ਵੱਲੋਂ ਵਧੇ ਉਦੋਂ ਅਤੇ ਬਸ ਇੰਨੀ ਖਾਣੀ ਫਿਰ ਆ ਗਿਆ। ਫਿਰ ਧੱਕੇ ਧੁੱਕੇ ਖਾ ਕੇ ਕਿਸੇ ਕੋਠੇ 'ਚ ਵੜ, ਕੋਈ ਏਦਾਂ ਚਾਹੁੰਦਾ ਸੀ। ਕਿੱਥੇ ਜ਼ਮੀਨਾਂ ਮਿਲੀਆਂ ਤੇ ਕਿੱਥੇ ਕਿਹੜਾ ਪਿੰਡ ਮਿਲਿਆ ਤੁਹਾਨੂੰ? ਸਾਨੂੰ ਆਹ ਹੀ ਮਿਲਿਆ ਪਿੰਡ, ਐਸੇ ਪਿੰਡ 'ਚ ਆਏ? ਐਸੇ ਪਿੰਡ 'ਚ ਇੱਥੇ ਹੀ ਮਿਲੀਆਂ। ਕਿੰਨੇ ਦਿਨਾਂ ਤੁਸੀਂ ਇਸ ਪਿੰਡ 'ਚ ਪਹੁੰਚੇ ਉੱਥੋਂ ਆਪਣੇ ਪਿੰਡੋਂ? ਉੱਥੋਂ ਅਸੀਂ ਪਹਿਲਾਂ ਗਏ ਲੈਲਪੁਰ, ਹਾਂਜੀ ਲੈਲਪੁਰ ਰਹੇ ਅਸੀਂ 237। ਉੱਥੋਂ ਫਿਰ ਕਿਹਾ ਬਲਾਦਰੀ ਆ ਤੀਆ ਖਿੱਸਾ ਉੱਥੇ ਚਲੇ ਗਿਆ ਸੀ ਵੀ ਬਲਾਦਰੀ ਜਾਣਾ। ਫਿਰ ਜਰਮਨੀ ਡੱਲੇ ਆ ਗਏ, ਫਿਰ ਜਰਮਨੀ ਡੱਲੇ ਜਿਸ ਵੇਲੇ ਆ ਗਏ ਉੱਥੇ ਕੋਈ ਕਣਕ ਬੀਜੀ, ਫਿਰ ਕਿਹਾ ਬਲਾਦਰੀ ਜਾਣਾ ਉੱਦਾਂ ਹੀ ਛੱਡੇ ਆਉਂਦੀ। ਫਿਰ ਉਹ ਬਲਾਦਰੀ ਜੀ ਫਿਰ ਇੱਥੇ ਹੀ ਆ ਗਿਆ ਆ ਕੇ ਪਿੰਡ। ਸਾਰਾ ਪਿੰਡ ਫਿਰ ਇੱਥੇ ਬੈਠਾ? ਇੱਥੇ ਹੀ ਬੈਠਾ ਸਾਰਾ ਪਿੰਡ। ਇੱਥੇ ਜ਼ਮੀਨਾਂ ਤੁਹਾਨੂੰ ਫਿਰ ਮਿਲ ਗਈਆਂ? ਮਿਲ ਗਈਆਂ ਸਾਨੂੰ, ਉਹ ਜਿਹੜੇ ਪਿੱਛੇ ਬੰਜਰ ਲਿਖਾਉਂਦੇ ਸੀ ਨਾ ਉਹਨਾਂ ਨੂੰ ਚੌਂ ਚੌਂ ਦੀ ਇੱਕ ਇੱਕ ਮਿਲੀ ਆ। ਜਿਹਨਾਂ ਦੀ ਚਾਹੀ ਸੀ ਖੂਹ ਦੀ ਲੱਗੀ, ਸਾਨੂੰ 40 ਪੈਲੀਆਂ ਆਈਆਂ ਸੀ ਸਾਡੀਆਂ, ਉੱਧਰ ਸੀ 40-45 ਪੈਲੀਆਂ, ਸਾਨੂੰ ਸਾਰੀਆਂ 10 ਪਈਆਂ। ਜਿਹੜੇ ਤੁਸੀਂ ਪਟਵਾਰ ਪਾਉਣੇ ਤੇ ਲਖਵਾਉਂਦੇ ਨਹੀਂ ਸੀ? ਹਾਂ ਲਖਵਾਉਂਦੇ ਨਹੀਂ ਸੀ ਉਦੋਂ। ਉਹ ਨਹੀਂ ਤੁਹਾਨੂੰ ਮਿਲੀ? ਉਹ ਨਹੀਂ ਮਿਲੀਆਂ। ਠੀਕ ਹੋ ਗਿਆ ਜੀ। ਅਜੇ 550 ਦਾ ਜੂਨ ਤੇ ਸਾਡੇ ਕਲੇਮ ਹੀ ਪਿਆ, ਉਹ ਵੀ ਨਹੀਂ ਪਿਆ। ਉਹ ਯਾਰ ਦੋ ਘਰਾਂ ਦਾ ਸਾਂਝਾ ਹੀ ਪਿੰਡ ਵੇਖਣ ਨੂੰ ਦਿਲ ਕਰਦਾ ਆਪਣਾ? ਜੇ ਕਰਦਾ ਦਿਖਾ ਲਓ। ਨਹੀਂ ਅਗਰ ਕੋਈ ਤੁਹਾਡਾ ਪ੍ਰੋਗਰਾਮ ਸਾਡ ਤੁਹਾਡੇ ਇੰਟਰਵਿਊ ਸੁਣਦਾ ਹੋਵੇ, ਆਹੋ ਤੇ ਕੀ ਸੁਣਾ ਦੇਣਾ ਚਾਹੁੰਦੇ ਹੋ ਆਪਣੇ ਪਿੰਡ ਵਾਲਿਆਂ ਨੂੰ? ਜਿੱਥੇ ਹੁਣ ਪਿੰਡ ਵਾਲਿਆਂ ਨੂੰ ਜਿਹੜੇ ਸਾਡੇ ਆਣੀ ਤਾਂ ਪੁਰਾਣੇ ਜਿਹੜੇ ਬੁੜਿਆਂ ਦੇ ਆਣੀ ਉਹ ਮਰ ਮਰ ਗਏ ਹੋਣੇ, ਨਵੇਂ ਲੋਕ ਕਿਦਾਂ ਤੁਸੀਂ ਹੈਗੇ ਤੁਹਾਡਾ ਯਾਰ ਦੋਸਤ ਮੁੰਡਾ ਸਿੱਖ? ਯਾਰ ਦੋਸਤ ਮੁਸ਼ਕਲ ਵਾ, ਮੁਸ਼ਕਲ ਵਾ। ਕੋਈ ਵਾਕਫ ਹੋਇਆ ਤਾਂ ਗੱਲ ਵੀ ਕਰ ਲਾਂਗੇ, ਜੇ ਕੋਈ ਦੱਸਾਂਗੇ ਉਹਨੂੰ ਅਸੀਂ ਫਲਾਣੇ ਦੇ ਆ, ਫਲਾਣੇ ਤੁਸੀਂ ਫਲਾਣੇ ਆ। ਠੀਕ ਹੋ ਗਿਆ ਜੀ। ਆਹੋ ਕੀ ਪਤਾ ਹੁਣ ਇਧਰੋਂ ਇਹ ਬੰਦੇ ਬੈਠੇ ਆ। ਸਾਡੇ ਪਿੰਡ ਦਾ ਚਮਾਰ ਹੁੰਦੇ ਸੀ, ਉਹਨਾਂ ਦਾ ਨਾਮ ਪਤਾ? ਆਹੋ ਉਹਦਾ ਨਾਂ ਇੱਕ ਚੂੜਾ ਹੁੰਦਾ ਸੀ, ਇੱਕ ਮੇਰਾ ਖਿਆਲ ਪੁੱਛ ਲਵਾਂਗਾ ਮੈਂ ਕਿਸੇ ਕੋਲੋਂ ਉਹਦਾ ਨਾਂ ਕੀ ਸੀ। ਹਾਂ ਕੀ ਸੀ ਤੂੰ ਦੱਸ, ਉਹਦਾ ਨਾਂ ਕੀ ਸੀ? ਮਹਾਂਚੰਦ, ਮਹਾਂਚੰਦ ਸੀ ਇੱਕ, ਇੱਕ ਦਾ ਨਾਂ ਚੂੜਾ ਸੀ। ਉਹਨਾਂ ਦੀ ਔਲਾਦ ਹੋਵੇ ਤਾਂ ਕੋਈ ਪਤਾ ਲੱਗ ਜਾਂਦਾ। ਮਿਹਰਬਾਨੀ।